रेड FM सुन रहे सी 89.1 ਤੇ 93.1 CKYE। ਕੱਲ ਜਿਹੜਾ ਸਰ ਰਿਪੁਦਮਨ ਸਿੰਘ ਮਲਕ ਦਾ ਕਤਲ ਹੋਇਆ ਇੱਥੇ ਸਰੀ ਦੇ ਵਿੱਚ, ਉਸ ਦੇ ਸੰਬੰਧ ਦੇ ਵਿੱਚ ਅੱਜ ਬਹੁਤ ਚਰਚੇ ਚੱਲ ਰਹੇ ਨੇ। ਕੱਲ੍ਹ ਦੀਆਂ ਬਹੁਤ ਖਬਰਾਂ ਆ ਗਈਆਂ ਨੇ ਔਰ ਆਈ ਜਾ ਰਹੀਆਂ ਹਨ। ਉਹਨਾਂ ਦੇ ਪਰਿਵਾਰ ਨੂੰ ਜਿਹੜਾ ਕਿ ਸੋਗ ਮਨਾ ਰਿਹਾ ਹੈ, ਉਹਨਾਂ ਨੂੰ ਅਸੀਂ ਪਹੁੰਚ ਕੀਤੀ ਸੀ ਅਤੇ ਉਹਨਾਂ ਦੇ ਵਿੱਚੋਂ ਬੀਬੀ ਗੁਰਮਿੰਦਰ ਕੌਰ ਜੀ ਅੱਜ ਸਾਡੇ ਨਾਲ ਗੱਲਬਾਤ ਕਰਨਗੇ। ਰਿਪੁਦਮਨ ਸਿੰਘ ਮਲਕ ਹੋਰਾਂ ਦੀ ਬੇਟੀ ਗੁਰਮਿੰਦਰ ਕੌਰ ਮਲਕ, ਤੁਸੀਂ ਪਹਿਲਾਂ ਵੀ ਉਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ, ਲੇਕਿਨ ਅੱਜ ਉਹ ਇੱਕ ਵੱਖਰੇ ਦੌਰ 'ਚੋਂ ਗੁਜ਼ਰ ਰਹੇ ਹਨ ਸਾਰਾ ਪਰਿਵਾਰ, ਕਿਉਂਕਿ ਉਹਨਾਂ ਦੇ ਪਿਤਾ ਜੀ ਦਾ ਜਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈ ਔਰ ਇਹ ਭੇਤਭਰੀ ਹਾਲਤ ਦੇ ਵਿੱਚ ਇਸ ਕਤਲ ਤੋਂ ਬਾਅਦ ਜਿਹੜੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ, ਬੇਸ਼ੱਕ ਉਹ 'ਚ ਬਹੁਤ ਸਾਰੇ ਸਵਾਲ ਪੈਦਾ ਹੋ ਰਹੇ ਨੇ, ਲੇਕਿਨ ਇਸ ਸੋਗੀ ਮਾਹੌਲ ਦੇ ਵਿੱਚੋਂ ਪਰਿਵਾਰ ਕਿਵੇਂ ਗੁਜ਼ਰ ਰਿਹਾ ਹੈ ਅਤੇ ਉਹ ਕੀ ਕਹਿਣਾ ਚਾਹੁੰਦੇ ਨੇ। ਬੀਬੀ ਗੁਰਮਿੰਦਰ ਕੌਰ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮਝਦੇ ਹਾਂ ਕਿ ਤੁਸੀਂ ਇਹ ਬਹੁਤ ਦੁੱਖ ਭਰੇ ਸਮੇਂ 'ਚੋਂ ਗੁਜ਼ਰ ਰਹੇ ਹੋ, ਪਰ ਪਰਿਵਾਰ ਨੂੰ ਕਿਹਦੇ 'ਤੇ ਸ਼ੱਕ ਹੈ? ਵੀਰ ਜੀ, ਅਸੀਂ ਇਸ ਵੇਲੇ ਸਿਰਫ ਡੈਡੀ ਜੀ ਦੀ ਜੋ ਉਹਨਾਂ ਨੇ ਸੇਵਾ ਕੀਤੀ ਆ, ਕਮਿਊਨਿਟੀ ਵਿੱਚ ਸੇਵਾ ਕੀਤੀ ਆ, ਜੋ ਉਹਨਾਂ ਨੇ ਆਪਣੇ ਸਕੂਲ ਦੇ ਵਿੱਚ ਸੇਵਾ ਕੀਤੀ ਆ, ਬੈਂਕਸ ਵਿੱਚ ਸੇਵਾ ਕੀਤੀ ਆ, ਅਸੀਂ ਸਿਰਫ ਉਹਨਾਂ 'ਤੇ ਉਹਨਾਂ ਦਾ ਜੋ ਸੁਨੇਹਾ ਆ ਸਾਰਿਆਂ ਨੂੰ ਉਹਦੇ 'ਤੇ ਫੋਕਸ ਕਰ ਰਹੇ ਹਾਂ। ਉਹਨਾਂ ਦਾ ਸੁਨੇਹਾ ਸਿਰਫ ਸਾਨੂੰ ਸੀਗਾ ਕਿ ਤੁਸੀਂ ਸੇਵਾ ਕਰਨੀ ਆ, ਆਪਣੀ ਕਿਰਤ ਕਰਨੀ ਆ, ਸਿੱਖੀ ਦਾ ਵਾਧਾ ਕਰਨਾ ਆ। ਸਾਡਾ ਸਿਰਫ ਤੇ ਸਿਰਫ ਇਹ ਮਕਸਦ ਆ। ਉਹ ਹੁਣ ਚਲੇ ਗਏ ਨੇ ਤੇ ਕੋਈ ਸ਼ੱਕ ਦੀ ਇੱਦਾਂ ਦੀ ਗੱਲ ਹੈ ਨਹੀਂ ਗੀ। ਜਦੋਂ ਚਲੇ ਗਏ, ਸਾਡਾ ਮਕਸਦ ਇਹ ਆ ਵੀ ਜੋ ਉਹਨਾਂ ਨੇ ਸੇਵਾਵਾਂ ਸ਼ੁਰੂ ਕੀਤੀਆਂ ਆ ਵੀ ਉਹਨਾਂ ਨੂੰ ਚੱਲਦੀਆਂ ਰੱਖਣ ਵਾਸਤੇ, ਤੇ ਜੋ ਉਹਨਾਂ ਦੀ ਲੈਗੇਸੀ ਹੈਗੀ ਆ ਸੇਵਾ ਦੀ ਤਾਂ ਕਮਿਊਨਿਟੀ ਦੇ ਵਿੱਚ ਵੀ ਉਹਨੂੰ ਅਸੀਂ ਚੱਲਦੀ ਰੱਖੀਏ। ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਕੋਈ ਅਖੰਡ ਪਾਠ ਰਖਵਾਇਆ ਤੁਸੀਂ? ਹਾਂਜੀ, ਆਪਾਂ ਹਾਊਸ ਆਫ ਕਿਊਨ ਨਿਊਟਨ ਦੇ ਵਿੱਚ 6933 124 ਸਟਰੀਟ ਤੇ ਕੱਲ੍ਹ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਸੀ ਤੇ ਕੱਲ੍ਹ ਸਵੇਰ ਨੂੰ, ਸੈਟਰਡੇ ਸਵੇਰ ਨੂੰ ਉਹਨਾਂ ਦੇ ਭੋਗ ਪੈਣਗੇ ਤੇ ਸਵੇਰ ਨੂੰ 10 ਵਜੇ ਭੋਗ ਪੈਣਗੇ। ਸੋ ਸੰਗਤ ਨੂੰ ਸੱਦਾ ਆ ਵੀ ਤੁਸੀਂ ਆਪਣੇ ਪਰਿਵਾਰ ਦੇ ਨਾਲ ਆ ਕੇ ਸੰਗਤੀ ਰੂਪ ਰਾਹੀਂ ਜੋ ਉਹਨਾਂ ਦਾ ਸੁਨੇਹਾ ਸੀਗਾ ਕਿ ਕੀਰਤਨ ਦੇ ਰਾਹੀਂ, ਬਾਣੀ ਦੇ ਰਾਹੀਂ ਤੇ ਉਹਨਾਂ ਦੀ ਵਾਸਤੇ ਅਰਦਾਸ ਕਰੀਏ, ਅਸੀਸਾਂ ਦਈਏ ਤੇ ਉਹਨਾਂ ਨੂੰ ਜੋ ਉਹਨਾਂ ਦੀ ਸੇਵਾ ਆ ਉਹਨੂੰ ਆਪਾਂ ਯਾਦ ਰੱਖਦੇ ਹੋਏ ਤੇ ਪਰਿਵਾਰ ਨਾਲ ਆਪਣਾ ਦੁੱਖ ਸਾਂਝਾ ਕਰਕੇ। ਪਰ ਸਭ ਤੋਂ ਵੱਡੀ ਗੱਲ ਆ, ਦੁੱਖ ਦੀ ਤਾਂ ਵੀ ਜੀ ਇੱਕ ਪਾਸੇ ਗੱਲ ਆ ਕਿ ਆਪਾਂ ਉਹਨਾਂ ਦੀ ਇਸ ਤਰ੍ਹਾਂ ਸੇਵਾ ਵਿੱਚ ਸ਼ਾਮਲ ਰਹੀਏ। ਅੰਤਿਮ ਸੰਸਕਾਰ ਕਦੋਂ ਹੋਣਾ ਮਿਥਿਆ ਗਿਆ ਜੀ? ਜੀ ਅੰਤਿਮ ਸੰਸਕਾਰ ਹਜੇ ਸੈੱਟ ਨਹੀਂ ਹੋਇਆ। ਜਦੋਂ ਸੈੱਟ ਹੋ ਜਾਣਗੇ ਤੇ ਸਾਨੂੰ ਹੋਰ ਥੋੜ੍ਹੀ ਜਿਹੀ ਇਨਫੋਰਮੇਸ਼ਨ ਚਾਹੀਦੀ ਆ, ਉਹਦੇ ਵਾਸਤੇ ਅਸੀਂ ਉਡੀਕ ਕਰ ਰਹੇ ਹਾਂ। ਜਦੋਂ ਅੰਤਿਮ ਸੰਸਕਾਰ ਸੈੱਟ ਹੋ ਜਾਣਗੇ ਅਸੀਂ ਸੰਗਤ ਨੂੰ ਦੱਸ ਦੇਵਾਂਗੇ। ਅੱਛਾ, ਤੁਹਾਡੇ ਪਿਤਾ ਜੀ ਰਿਪੁਦਮਨ ਸਿੰਘ ਮਲਕ ਹੋਰਾਂ ਨਾਲ ਮੇਰੀਆਂ ਕਈ ਮੀਟਿੰਗਸ ਹੋਈਆਂ ਸੀ, ਕਈ ਇੰਟਰਵਿਊਜ਼ ਉਹਨਾਂ ਨੇ ਕੀਤੀਆਂ ਨੇ ਔਰ ਉਹਨਾਂ ਇੰਟਰਵਿਊਜ਼ ਦੇ ਵਿੱਚ ਜਾਂ ਉਹਨਾਂ ਤੋਂ ਅੱਗੇ ਪਿੱਛੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਉਹ ਤੁਹਾਡੇ ਬਹੁਤ ਨਜ਼ਦੀਕ ਸਨ। ਪਿਛਲੇ ਕੁਝ ਦਿਨਾਂ ਦੇ ਵਿੱਚ ਕੋਈ ਬਿਜ਼ਨਸ ਕਨਫਲਿਕਟ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਕੀਤੀ ਜਿਹਦੇ ਨਾਲ ਕਿਸੇ ਕੰਪੀਟੀਟਰ ਵੱਲੋਂ ਜਾਂ ਕੋਈ ਇਸ ਕਿਸਮ ਦੀ ਚੁਣੌਤੀ ਆਈ ਹੋਵੇ? ਵਾਹਿਗੁਰੂ, ਕੋਈ ਇੱਦਾਂ ਦੀ ਗੱਲ ਨਾ ਸੀ ਵੀਰ ਜੀ, ਕੋਈ ਗੱਲ ਨਾ ਸੀ। ਸਾਡੀ ਗੱਲ ਸਵੇਰੇ ਹੋਈ ਆ ਤੇ ਉਹਨਾਂ ਨੇ ਬਸ ਆਪਾਂ ਆਹ ਅੱਜ ਕੰਮ ਕਰਨੇ ਆ, ਆਹ ਆਪਣੀ ਗੱਲ ਹੈਗੀ ਆ, ਤੁਹਾਡੀ ਕੀ ਸਕੈਜੂਲ ਹੈਗਾ ਆ, ਕੋਈ ਇੱਦਾਂ ਦੀ ਗੱਲ ਨਹੀਂ ਸੀ। ਖੁਸ਼ ਸੀਗੇ ਤੇ ਬਿਲਕੁਲ ਕੋਈ ਇੱਦਾਂ ਦੀ ਗੱਲ ਨਹੀਂ ਸੀ। ਉਹਨਾਂ ਨੇ ਇਸ 'ਤੇ ਖੁਸ਼ੀ ਪ੍ਰਗਟ ਕੀਤੀ ਕਿ ਉਹ ਭਾਰਤ ਦੀ ਸਰਕਾਰ ਨਾਲ ਆਪਣੇ ਸੰਬੰਧ ਸੁਧਾਰ ਰਹੇ ਨੇ? ਹਾਂਜੀ, ਵੀ ਇੰਡੀਆ ਦੀ ਗਵਰਨਮੈਂਟ ਨਾਲ ਉਹ ਆਪਣਾ ਰਿਲੇਸ਼ਨਸ਼ਿਪ ਹੁਣ ਠੀਕ ਕਰ ਰਹੇ ਨੇ, ਇਸ ਕਿਸਮ ਦਾ ਕੋਈ ਜ਼ਿਕਰ ਕੀਤਾ ਸੀ? ਵੀਰ ਜੀ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਸਿਰਫ ਸਾਡੀ ਗੱਲ ਆਲਵੇਜ਼ ਉਹਨਾਂ ਦੀ ਸੇਵਾ ਬਾਰੇ ਸੀ, ਕੋਈ ਇੱਦਾਂ ਦੀ ਗੱਲ ਨਹੀਂ। ਬੀਬੀ ਗੁਰਮਿੰਦਰ ਕੌਰ ਜੀ, ਅਖੀਰ ਦੇ ਵਿੱਚ ਕੋਈ ਹੋਰ ਗੱਲ ਕਹਿਣੀ ਚਾਹੋ? ਸਾਡੀ ਸਿਰਫ ਇੱਕ ਸਾਰੀ ਕਮਿਊਨਿਟੀ ਨੂੰ ਬੇਨਤੀ ਆ ਵੀ ਉਹਨਾਂ ਦਾ ਸਿਰਫ ਇੱਕ ਹੁੰਦਾ ਸੀ, ਕੋਈ ਉਹਨਾਂ ਕਿਸੇ ਤੋਂ ਉਹ ਚਾਹੁੰਦੇ ਨਾ ਸੀ ਵੀ ਮੇਰੀ ਕੋਈ ਉਸਤਤ ਕਰੇ, ਕੋਈ ਮੈਨੂੰ ਕੋਈ ਚੰਗਾ ਕਵੇ, ਇਸ ਤਰ੍ਹਾਂ ਕਵੇ। ਉਹਨਾਂ ਨੂੰ ਸਿਰਫ ਇਹ ਸੀ ਵੀ ਗੁਰੂ ਦੇ ਤੁਸੀਂ ਚਰਨਾਂ ਵਿੱਚ ਲੱਗੋ ਤੇ ਵੱਧ ਤੋਂ ਵੱਧ ਆਪਣੀ ਕਮਿਊਨਿਟੀ ਦੀ ਮਦਦ ਕਰੋ
ਅਤੇ ਵੱਧ ਤੋਂ ਵੱਧ ਆਪਣੀ ਕਮਿਊਨਿਟੀ ਦੀ ਸੇਵਾ ਕਰੋ। ਸੋ ਇਹੀ ਉਹਨਾਂ ਦਾ ਹਰ ਵੇਲੇ ਡੇ ਐਂਡ ਨਾਈਟ ਉਹਨਾਂ ਦਾ ਇਹ ਮੈਸੇਜ ਸੀ। ਦਿਨ ਰਾਤ ਉਹ ਇਸ ਮਕਸਦ 'ਤੇ ਉਹ ਚੱਲ ਰਹੇ ਸੀ। ਅਤੇ ਸੋ ਸਾਡੀ ਇਹੀ ਬੇਨਤੀ ਆ ਕਮਿਊਨਿਟੀ ਨੂੰ ਕਿ ਆਪਾਂ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਆ ਕੇ ਬੈਂਕ ਖੋਲ੍ਹੀ ਕਿ ਜਿਸ ਟਾਈਮ 'ਤੇ ਨਹੀਂ ਸੀ ਪੰਜਾਬੀ ਵਿੱਚ ਸਰਵਿਸ ਦਿੰਦਾ, ਆਪਣੇ ਲੋਕਾਂ ਨੂੰ ਲੋਨ ਦਿੰਦਾ, ਉਹਨਾਂ ਨੇ ਉੱਥੇ ਸੇਫ ਜਗ੍ਹਾ ਬਣਾਈ। ਸਕੂਲ ਖੋਲ੍ਹੇ ਕਿ ਸਿੱਖੀ ਦਾ ਵਾਧਾ ਹੋਵੇ, ਐਜੂਕੇਸ਼ਨ ਦਾ ਵਾਧਾ ਹੋਵੇ। ਸਾਡੇ ਜੋ ਸਿੱਖ ਆ ਉਹਨਾਂ ਦੇ ਬੱਚੇ ਜਿਹੜੇ ਆ ਉਹ ਅੱਗੇ ਜਾ ਕੇ ਤਰੱਕੀਆਂ ਕਰਨ, ਔਰ ਕਰ ਵੀ ਰਹੇ ਨੇ। ਸੋ ਇਹ ਜੋ ਉਹਨਾਂ ਨੇ ਹੋਰ ਵੀ ਬਹੁਤ ਸੇਵਾਵਾਂ ਕੀਤੀਆਂ, ਇਹਨਾਂ ਨੂੰ ਯਾਦ ਰੱਖਣ ਅਤੇ ਇਹ ਨਾਲ ਰਲ ਕੇ ਆਪਣੀ ਕਮਿਊਨਿਟੀ ਚੱਲੇ, ਇਕੱਠੇ ਹੋਣ ਕਿ ਆਪਾਂ ਸਿੱਖ ਇੱਥੇ ਵਾਧਾ ਕਰ ਸਕੀਏ, ਆਪਾਂ ਸਿੱਖ ਇੱਥੇ ਰਲ ਕੇ ਚੱਲ ਸਕੀਏ ਅਤੇ ਆਪਾਂ ਬਸ ਆਪਣੀ ਸਿੱਖੀ 'ਤੇ ਰੱਖ ਕੇ, ਸੇਵਾ 'ਤੇ ਰੱਖ ਕੇ ਅਤੇ ਇੱਕ ਦੂਜੇ ਦੀ ਮਦਦ ਕਰ ਸਕੀਏ। ਇਹੀ ਉਹਨਾਂ ਦਾ ਸੁਨੇਹਾ ਸੀ, ਇਹੀ ਉਹਨਾਂ ਦਾ ਲਾਈਫ ਦੀ ਲੈਗੇਸੀ ਸੀ, ਇਹੀ ਉਹਨਾਂ ਦਾ ਮਿਸ਼ਨ ਸੀ। ਸੋ ਸਾਡੀ ਸਿਰਫ ਇਹੀ ਬੇਨਤੀ ਆ, ਅਸੀਂ ਐਜ਼ ਅ ਪਰਿਵਾਰ ਇਹੀ ਸੋਚ ਰਹੇ ਹਾਂ, ਇਹੀ ਗੱਲ ਸਾਨੂੰ ਬਹੁਤ ਸਟਰੋਂਗ ਰੱਖ ਰਹੀ ਆ, ਕਿਉਂਕਿ ਉਹਨਾਂ ਨੇ ਸਾਨੂੰ ਜੇ ਇੱਥੇ ਹੁੰਦੇ ਉਹਨਾਂ ਨੇ ਕਹਿਣਾ ਸੀ ਨਾ ਇੱਦਾਂ ਨਹੀਂ, ਰੋਣਾ ਨਹੀਂ, ਕੁਛ ਨਹੀਂ ਕਰਨਾ, ਆਪਣੀ ਸੇਵਾ ਕਰੋ, ਕੰਮ ਕਰੋ ਅਤੇ ਵਾਧਾ ਕਰੋ। ਸੋ ਇਹੀ ਸਾਡੀ ਕਮਿਊਨਿਟੀ, ਇਹੀ ਮੈਸੇਜ ਹੈਗਾ ਆ, ਇਹੀ ਇਸ ਗੱਲ 'ਤੇ ਅਸੀਂ ਫੋਕਸ ਕਰ ਰਹੇ ਹਾਂ ਇਸ ਵੇਲੇ। ਬੀਬੀ ਗੁਰਵਿੰਦਰ ਕੌਰ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਟਾਈਮ ਦੇਣ ਲਈ ਜੀ। ਸੋ ਉਹਨਾਂ ਦੀ ਬੇਟੀ ਗੱਲਬਾਤ ਕਰ ਰਹੀ ਸਨ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਪਰਿਵਾਰ ਦੇ ਉੱਤੇ ਬਹੁਤ ਮੁਸੀਬਤ ਦਾ ਸਮਾਂ ਹੈ, ਲੇਕਿਨ ਇਸ ਦੇ ਚਰਚੇ ਬੰਦ ਨਹੀਂ ਕੀਤੇ ਜਾ ਸਕਦੇ ਕਿਉਂਕਿ ਉਹ ਬਹੁਤ ਕੰਟਰੋਵਰਸ਼ੀਅਲ ਫਿਗਰ ਰਹੇ। ਰਿਪੁਦਮਨ ਸਿੰਘ ਮਲਕ ਹੋਰਾਂ ਦੀ ਜਿਹੜੀ ਇੱਥੇ ਦੀ ਕੈਨੇਡੀਅਨ ਲਾਈਫ ਹੈ, ਉਹ 70ਵਿਆਂ ਦੇ ਵਿੱਚ 72 ਦੇ ਵਿੱਚ ਬਿਜ਼ਨਸ ਉਹ ਕਰਨਾ ਚਾਹੁੰਦੇ ਸਨ। ਦਿੱਲੀ ਦੀ ਜਿਹੜੀ ਇੰਡੀਅਨ ਆਇਲ ਦੀ ਬਿਲਡਿੰਗ ਦੇ ਫੁੱਟਪਾਥ 'ਤੇ ਰੱਖੇ ਹੋਏ ਉਹ ਜਿਹੜੀਆਂ ਘੱਗਰੀਆਂ ਅਤੇ ਹੋਰ ਹਿੱਪੀ ਕੱਪੜੇ ਨੇ, ਉੱਥੋਂ ਲਿਆ ਕੇ ਉਹ ਗੈਸ ਟਾਊਨ 'ਚ ਵੇਚਿਆ ਕਰਦੇ ਸਨ। ਪਿੱਛੇ ਗੁੱਤ ਕੀਤੀ ਹੋਈ ਅਤੇ ਬੈਲ ਬਾਟਮ ਸਿਗਰਟਾਂ ਪੀਣੀਆਂ, ਔਰ ਇਸ ਕਿਸਮ ਦਾ ਲਾਈਫ ਸਟਾਈਲ ਸੀ ਉਹਨਾਂ ਦਾ। ਫਿਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਮੁਲਾਕਾਤ ਸੀਗੀ ਉਹ ਭਾਈ ਜੀਵਨ ਸਿੰਘ ਹੋਰਾਂ ਨਾਲ ਹੋਈ ਅਤੇ ਭਾਈ ਰਣਧੀਰ ਸਿੰਘ ਹੋਰਾਂ ਨੇ, ਜਿਹੜੇ ਕਿ ਅਖੰਡ ਕੀਰਤਨ ਜਥੇ ਦੇ ਸਨ, ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ। ਬਾਕੀ ਤਲਵਿੰਦਰ ਸਿੰਘ ਪਰਮਾਰ ਹੋਰੀ ਵੀ ਜਿਹੜੇ ਸੀ, ਉਹਨਾਂ ਦਾ ਵੀ ਪ੍ਰਭਾਵ ਉਹਨਾਂ 'ਤੇ ਰਿਹਾ ਕਾਫੀ। ਔਰ ਉਸ ਤੋਂ ਬਾਅਦ ਜਦੋਂ ਉਹ ਗੁਰਸਿੱਖ ਬਣ ਗਏ, ਫਿਰ ਉਹ ਇੱਕਦਮ ਕੱਟੜ ਸਿੱਖ ਬਣ ਗਏ ਸਨ। ਇੱਕ ਦਫਾ ਮੇਰੇ ਯਾਦ ਹੈ ਕਿ ਇੱਕ ਇੰਟਰਵਿਊ ਤੋਂ ਪਹਿਲਾਂ ਉਹ ਗੱਲਬਾਤ ਅਸੀਂ ਕਰ ਰਹੇ ਸਾਂ ਅਤੇ ਉਹਨਾਂ ਨੂੰ ਆਦਤ ਸੀ ਉਹ ਦਾੜੀ 'ਤੇ ਹੱਥ ਫੇਰਦੇ ਰਹਿੰਦੇ ਸੀ। ਉਹਨਾਂ ਨੇ ਜਦੋਂ ਦਾੜੀ 'ਤੇ ਹੱਥ ਫੇਰਿਆ ਤਾਂ ਬਾਲ ਇੱਕ ਉਹਨਾਂ ਦੇ ਹੱਥ 'ਚ ਆ ਗਿਆ। ਉਹਨਾਂ ਨੇ ਆਪਣੇ ਗੀਜੇ 'ਚੋਂ, ਚੋਲੇ ਦੇ ਗੀਜੇ ਦੇ ਵਿੱਚੋਂ ਇੱਕ ਵੈਲਵਟ ਦੀ ਗੁਥਲੀ ਕੱਢੀ ਔਰ ਉਸ ਗੁਥਲੀ ਦੇ ਵਿੱਚ ਉਹ ਵਾਲ ਪਾ ਲਿਆ। ਉਹ 'ਚ ਪਹਿਲਾਂ ਵੀ ਵਾਲ ਸੀ ਅਤੇ ਬੰਦ ਕਰਕੇ ਫੇਰ ਪਾ ਲਈ। ਮੈਂ ਵਿੱਚ ਮਲਕ ਸਾਹਿਬ, ਇਹ ਤੁਸੀਂ ਕੀ ਕੀਤਾ? ਉਹ ਕਹਿੰਦੇ, ਇਹ ਗੁਥਲੀ ਮੇਰੀ ਰੱਖੀ ਹੋਈ ਹੈ ਇਸ ਕਰਕੇ ਕਿ ਮੇਰਾ ਰੋਮ ਕੋਈ ਇਸ ਤਰ੍ਹਾਂ ਰੁਲਦਾ ਨਾ ਰਹੇ। ਅਖੀਰ 'ਚ ਜਦੋਂ ਇਹ ਥੈਲੀ ਭਰ ਜਾਂਦੀ ਹੈ ਤਾਂ ਫਿਰ ਮੈਂ ਅਗਨ ਭੇਟ ਕਰ ਦਿੰਦਾ, ਜਾਂ ਜਿਹੜੇ ਬਚੇ ਤਾਂ ਮੇਰੇ ਨਾਲ ਹੀ ਅਗਨ ਭੇਟ ਕਰ ਦਿੱਤੇ ਜਾਣ। ਸੋ ਇਸ ਕਿਸਮ ਦੀ ਉਹਨਾਂ ਦੀ ਵਿਚਾਰਧਾਰਾ ਸੀ ਸਿੱਖੀ ਬਾਰੇ। ਔਰ ਹੋਰ ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਅਫਕੋਰਸ ਇਹਦੇ ਵਿੱਚ ਕੋਈ ਦੋਰਾਮਾ ਨਹੀਂ। ਜਿਹੜੀ ਉਹਨਾਂ ਦੀ ਬੇਟੀ ਬੀਬੀ ਗੁਰਵਿੰਦਰ ਕੌਰ ਨੇ ਗੱਲ ਦੱਸੀ ਆ ਕਿ ਜਿਸ ਜ਼ਮਾਨੇ ਦੇ ਵਿੱਚ ਪੰਜਾਬੀਆਂ ਲਈ ਪੰਜਾਬੀ 'ਚ ਕੋਈ ਬੈਂਕ ਸੇਵਾ ਨਹੀਂ ਸੀ ਦਿੰਦੀ, ਤਾਂ ਉਦੋਂ ਉਹਨਾਂ ਨੇ ਇਹ ਖਾਲਸਾ ਕ੍ਰੈਡਿਟ ਯੂਨੀਅਨ ਦਾ ਬੂਟਾ ਲਾ ਦਿੱਤਾ। ਇਹਦੇ ਵਿੱਚ ਕੰਟਰੋਵਰਸੀਜ਼ ਬੜੀਆਂ ਚੱਲੀਆਂ, ਉਹਨਾਂ ਦਾ ਕਿੰਨਾ ਕੰਟਰੋਲ ਹੈ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਚਾਲੂ ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਇੰਡੋ ਕਨੇਡੀਅਨ ਕ੍ਰੈਡਿਟ ਯੂਨੀਅਨ ਅਤੇ ਇਹ ਅਤੇ ਉਹ ਬਥੇਰੀਆਂ ਕੋਸ਼ਿਸ਼ਾਂ ਹੋਈਆਂ, ਕਿਸੇ ਦਾ ਵੀ ਇਸ ਤਰ੍ਹਾਂ ਦਾ ਭਾਰਤੀ ਭਾਈਚਾਰੇ 'ਚ ਬੈਂਕ ਚਲਾਉਣ ਦਾ ਕੰਮ ਸਿਰੇ ਨਾ ਚੜ੍ਹ ਸਕਿਆ। ਖਾਲਸਾ ਆਪਣੇ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਜਦੋਂ ਹੋਂਦ ਦੇ ਵਿੱਚ ਆਏ ਆ, ਉਦੋਂ ਵੀ ਜਿਹੜਾ ਉਹ ਗਰੁੱਪ ਸੀ ਉਹਨਾਂ ਨੂੰ ਕੋਈ ਬੈਂਕ ਮੂੰਹ ਨਹੀਂ ਸੀ ਲਾਉਂਦੀ। ਹੁਣ ਜੇ ਬਾਅਦ 'ਚ ਕੰਟਰੋਵਰਸੀ ਹੋ ਗਈ ਜਾਂ ਉਹਨਾਂ ਦੇ ਵਿਚਾਰਾਂ ਦਾ ਵਿਰੋਧ ਹੋ ਗਿਆ, ਉਦੋਂ ਵੀ ਰਿਪੁਦਮਨ ਸਿੰਘ ਮਲਕ ਨੇ ਹੀ ਉਹਨਾਂ ਨੂੰ ਮੌਰਗੇਜ ਦਿੱਤੀ ਸੀ ਸਭ ਤੋਂ ਪਹਿਲਾਂ, ਤਾਂ ਕਿ ਉਹ ਕਹਿੰਦੇ ਵੀ ਸਿੱਖੀ ਦਾ ਪ੍ਰਚਾਰ ਹੋ ਸਕੇ, ਤੁਸੀਂ ਗੁਰਦੁਆਰਾ ਚਲਾਓ। ਇਹੋ ਜਿਹੀਆਂ ਗੱਲਾਂ ਹੈਗੀਆਂ ਨੇ। ਲੇਕਿਨ ਏਅਰ ਇੰਡੀਆ ਦੇ ਵਿੱਚ ਜਦੋਂ ਉਹਨਾਂ ਦਾ ਨਾਂ ਆਇਆ, 331 ਵਿਅਕਤੀ ਮਾਰੇ ਗਏ ਕਿ ਉਹਨਾਂ ਨੇ ਬੰਬ ਰਖਵਾਇਆ ਉਸ ਦੇ ਵਿੱਚ। ਉਹ ਮੁਕੱਦਮਾ ਦੁਨੀਆ ਭਰ ਦੇ ਵਿੱਚ ਚੱਲਿਆ। ਬੇਸ਼ੱਕ ਪ੍ਰੋਸੀਕਿਊਸ਼ਨ ਕੋਈ ਕੇਸ ਸਾਬਤ ਨਾ ਕਰ ਸਕੀ ਔਰ ਉਹ ਬਰੀ ਹੋ ਗਏ ਉਸ ਦੇ ਵਿੱਚੋਂ, ਉਹ ਅਤੇ ਮਿਸਟਰ ਬਾਗੜੀ। ਲੇਕਿਨ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਉਹ ਜਿਹੜੀ ਸ਼ੱਕ ਸੀ ਉਹ ਗਈ ਨਹੀਂ। ਉਹਨਾਂ ਦੇ ਪਰਿਵਾਰਾਂ ਦੇ ਮਨਾਂ ਦੇ ਵਿੱਚ ਜਿਹੜਾ ਦੁੱਖ ਸੀ ਉਹ ਉਸੇ ਤਰ੍ਹਾਂ ਰਿਹਾ।
ਸੋ ਇਸੇ ਕਰਕੇ ਅੱਜ ਕਈ ਕਿਸਮ ਦੀਆਂ ਕਹਾਣੀਆਂ ਚੱਲ ਰਹੀਆਂ ਨੇ ਕਿ ਫਲਾਣੇ ਨੇ ਮਰਵਾਇਆ ਹੋ ਸਕਦਾ, ਧਮਕੇ ਨੇ ਮਰਵਾਇਆ ਹੋ ਸਕਦਾ। ਪਰ ਦੂਸਰੇ ਪਾਸੇ ਉਹਨਾਂ ਦੇ ਜਿਹੜਾ ਹੁਣ ਰੀਸੈਂਟਲੀ ਚੇਂਜ ਆਈ ਮਨ ਦੇ ਵਿੱਚ ਕਿ ਉਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿੱਖਾਂ ਦਾ ਸਹਿਯੋਗ ਮਿਲਣਾ ਚਾਹੀਦਾ, ਉਹਨਾਂ ਨੇ ਇੱਕ ਚਿੱਠੀ ਲਿਖ ਦਿੱਤੀ ਔਰ ਉਸ ਤੋਂ ਬਹੁਤ ਸਾਰੇ ਲੋਕ ਚਿੜ ਗਏ ਸਨ। ਬਾਕੀ ਮੁਕੱਦਮੇ ਦੇ ਦੌਰਾਨ ਜਿਹੜਾ ਕਿ ਏਅਰ ਇੰਡੀਆ ਦਾ ਮੁਕੱਦਮਾ ਸੀ, ਉਹਦੇ 'ਚ ਬਹੁਤ ਗੱਲਾਂ ਚੱਲੀਆਂ। ਉਹਦੇ ਵਿੱਚ ਸਰਦਾਰ ਹਰਦਿਆਲ ਸਿੰਘ ਜੌਹਲ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੋਏਗਾ। ਉਹ ਇਹਨਾਂ ਦੇ ਸਾਥੀ ਸਨ। ਉਹ ਤਾਂ ਖੈਰ ਗੁਜ਼ਰ ਗਏ, ਮੈਨੂੰ ਮੌਕਾ ਮਿਲਿਆ ਉਹਨਾਂ ਨੂੰ ਮਿਲਣ ਦਾ ਵੀ। ਉਹ ਤਾਂ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ, ਦਿਲ ਫੇਲ ਹੋ ਗਿਆ। ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਡਾਇਰੀ ਬੋਲਦੀ ਰਹੀ ਮੁਕੱਦਮੇ 'ਚ। ਸੋ ਇਵੈਂਚੁਅਲੀ ਉਹ ਮੁਕੱਦਮਾ ਜਿਹੜਾ ਸੀ ਇਹ ਜਿੱਤ ਗਏ ਸਨ। ਪਰ ਅੱਜ ਇਹ ਪਤਾ ਨਹੀਂ ਲੱਗ ਰਿਹਾ ਕਿ ਕਿਹਨੇ ਇਹ ਜਿਹੜਾ ਕਤਲ ਕਰਵਾਇਆ ਹੈ। ਰਿਪੁਦਮਨ ਸਿੰਘ ਮਲਕ ਇੱਕ ਬਹੁਤ ਕਾਮਯਾਬ ਬਿਜ਼ਨਸਮੈਨ, ਮਲਟੀ ਮਿਲੀਅਨਰ, ਖਾਲਸਾ ਸਕੂਲ ਉਹਨਾਂ ਨੇ ਪੈਦਾ ਕੀਤੇ, ਜਿਸ 'ਚ ਹਜ਼ਾਰਾਂ ਦੀ ਗਿਣਤੀ 'ਚ ਬੱਚਿਆਂ ਨੇ ਐਜੂਕੇਸ਼ਨ ਹਾਸਲ ਕੀਤੀ ਹੈ। ਔਰ ਉਸ ਤੋਂ ਬਾਅਦ ਹੋਰ ਕਈ ਬਿਜ਼ਨਸ ਨੇ ਜਿਹੜੇ ਉਹਨਾਂ ਦੇ ਚੱਲ ਰਹੇ ਨੇ। ਪੈਪੀਲੋਨ ਦੀ ਗੱਲ ਮੈਂ ਕੱਲ੍ਹ ਵੀ ਦੱਸੀ ਸੀ। ਇਹ ਇੱਕ ਇੰਟਰਨੈਸ਼ਨਲ ਲੈਵਲ ਦੀ ਇੰਪੋਰਟ ਐਕਸਪੋਰਟ ਦੀ ਗਾਰਮੈਂਟਸ ਦੀ ਜਿਹੜੀ ਕੰਪਨੀ ਹੈ, ਉਹਦੇ ਵਿੱਚ ਵੀ ਉਹ ਕਾਮਯਾਬ ਰਹੇ। ਕੀ ਉਹਨਾਂ ਦੇ ਕਿਸੇ ਕੰਪੀਟੀਸ਼ਨ ਵਾਲੇ ਨੇ ਉਹਨਾਂ ਨੂੰ ਮਰਵਾਇਆ? ਕੀ ਏਅਰ ਇੰਡੀਆ ਫੈਮਲੀਜ਼ ਵੱਲ ਉਂਗਲ ਉੱਠਦੀ ਹੈ ਜਾਂ ਕਿ ਭਾਰਤ ਦੀ ਸਰਕਾਰ ਦੀ ਕੋਈ ਏਜੰਸੀ ਨੇ? ਇਸ ਕਿਸਮ ਦੇ ਕਿਆਫੇ ਲੱਗ ਰਹੇ ਨੇ। ਪਰ ਕੁਛ ਵੀ ਹੋਵੇ, ਹਰ ਪਾਸਿਓਂ ਇਸ ਗੱਲ ਦੀ, ਇਸ ਕਤਲ ਦੀ ਨਿੰਦਿਆ ਹੋ ਰਹੀ ਹੈ। ਕਿਸੇ ਦਾ ਵੀ ਇਹ 'ਚ ਕਲੋਜ਼ਰ ਨਹੀਂ ਹੋ ਰਿਹਾ। ਔਰ ਜਿਸ ਤਰ੍ਹਾਂ ਇਹ ਜਿਹੜਾ ਕਤਲ ਕਰਵਾਇਆ ਗਿਆ, ਇਸ ਦੇ ਬਾਰੇ ਸਾਬਕਾ ਸੋਲਿਸਿਟਰ ਜਨਰਲ BC ਦੇ ਕੈਸ਼ ਹੀਡ ਜੀ, ਜਿਹੜੇ ਕਿ ਵੈਸਟ ਵੈਨਕੂਵਰ ਦੇ ਪੁਲਿਸ ਚੀਫ ਵੀ ਰਹੇ ਨੇ, ਉਹ ਕੀ ਕਹਿੰਦੇ ਨੇ, ਉਹ ਕੀ ਸਮਝਦੇ ਨੇ? ਕਿਉਂਕਿ ਉਹ ਇਹੋ ਜਿਹੀਆਂ ਸਿਚੁਏਸ਼ਨਸ ਬਹੁਤ ਦੇਖ ਚੁੱਕੇ ਨੇ ਔਰ ਉਹ ਇਸ ਕੇਸ ਨੂੰ ਅਤੇ ਮਲਕ ਸਾਹਿਬ ਨੂੰ ਭਲੀ ਭਾਂਤ ਜਾਣਦੇ ਸਨ। ਸੋ ਉਹਨਾਂ ਦਾ ਕੀ ਨਜ਼ਰੀਆ ਹੈ? ਕੈਸ਼ ਹੀਡ ਸਾਹਿਬ ਮੇਰੇ ਨਾਲ ਨੇ। Mr. Heed, good morning. Good morning, Mr. Tind. Who do you think made this hit, or who is the person that's suspect? Well, I don't think we're going to have any idea at this particular time, and I don't think law enforcement has a clear suspect on this. And let me just explain that to you, and then I can tell you what my feelings are with respect to that. Law enforcement has been very unsuccessful in identifying these types of killers, where in fact the modus operandi is very similar to what our gangland style hits that have occurred recently here in lower mainland of Vancouver. That is, hired killers come about, they eliminate their victim, usually near a transportation mode or a node or a place that they actually work at, and this appears to be the circumstances there. The vehicle is found on fire and the evidence is destroyed a few blocks away, and these people do get away. Law enforcement reverts or defaults to their same procedures. If you have any information, if you have any video cam, if you have anything, bring it forward. And also, being a former chief of the police and working on the police side, you have indicated that there are all the components of a hired, planned hit. Is that correct? Yes, that's correct, and all indications are of that. Mm-hmm. So do you think, like, you know Mr. Malik and you know all the people surrounding him and the Air India controversy, who can possibly hire a hitman and get him killed? Well, right now, you can go on the dark web, you can hire a hitman just like that. There are people out there that are advertising their services. But let me just tell you, and this is where I was leading to a couple of theories that we have to look at here. Of course, the connection to the Sikh militants, the terrorist attack, the worst terrorist attack in Canada's history in 1985, those are going to be key elements of the possibilities of people involved in it. 329 people, actually 331 people were killed as a result of their behavior. Mm-hmm. Mr. Bagri, Mr. Malik, and others were brought forward. We know what happened to Mr. Pamar. We know what happened to Mr. Rayat. Mr. Bagri and Mr. Malik were acquitted
of that particular incident. People recanted on their testimony. We know all of that controversy. So that's one area that you can naturally look at with regard to that. The other area you have to look at is Mr. Malik's business activities. And people that I have talked to said he was quite a shrewd business person. Yes, he was successful in his businesses. Yes, he was successful in some of his, for example, the school, the credit union, and stuff like that. The other area, which I think we need to really focus on, is political activism. He's been an activist in the political world since the early 1980s, and he's continued that. He spreads his ideology, and he expects people to embrace his ideology. Whether you embrace it or you don't embrace it, really is not important here. The important thing here is there's so many areas that you can look at. If you look at the recent controversy, some of the allegations regarding a letter that he wrote to some of the political leaders back in India, that's very concerning too. So all of those theories, Harjinder, are going to be played out, and all of those theories have to be looked at. You have to have a global perspective on this in order to find out who may have been behind this. But let me tell you, and don't hold your breath, because we're not going to get that immediately smoking gun right now, because this has been such a problematic investigation regarding Mr. Malik, Mr. Bagri, and others from 37 years ago. You know, look at Tara Singh Hare and Mr. Purewal's murders. They're still unsolved. Unsolved and somewhat the same. There's a lot of theories and a lot of suspects in Mr. Hare's murder that I'm aware of. Yet law enforcement, and this is my frustration, Harjinder, with law enforcement, and you know I've been advocating for those reforms to law enforcement. Law enforcement has not made the community feel secure if they come forward with some critical information regarding whether it's a gangland hit or it's something of this nature, like the elder of Mr. Malik being murdered and Mr. Hare being murdered. People are still reluctant to come forward with critical information because they don't trust law enforcement, especially the RCMP. And we've had difficulty trying to increase or at least make people feel comfortable to increase the amount of information coming forward to solve these murders. And I don't blame the community because they're fearful of their safety when they bring that information forward. I can tell you right now, there are people out there that are still alive that know what happened with the Air India bombings. There are people that know what happened yesterday, 37 years later, and they are going to withhold that information from law enforcement because law enforcement has done a terrible job over the last few decades of making people feel comfortable bringing this information forward. There is no way we are going to solve Mr. Malik's murder or have any closure to what happened in 1985 unless law enforcement opens up those lines of secure communication with people that have critical information. Mr. Heed, thank you very much for your time. I really appreciate this. Pleasure. Thank you. ਕੈਸ਼ ਹੀਡ ਜਿਹੜੇ ਕਿ ਸਾਬਕਾ ਸੋਲਿਸਿਟਰ ਜਨਰਲ ਨੇ BC ਦੇ ਅਤੇ ਵੈਸਟ ਵੈਨਕੂਵਰ ਪੁਲਿਸ ਦੇ ਚੀਫ ਰਹੇ ਹਨ। ਵੈਨਕੂਵਰ ਪੁਲਿਸ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਬੜੇ ਵਰੇ ਇੱਕ ਸੀਨੀਅਰ ਅਫਸਰ ਦੇ ਤੌਰ 'ਤੇ ਕੰਮ ਕੀਤਾ ਕ੍ਰਾਈਮ ਦੇ ਵਿੱਚ, ਔਰ ਉਹ ਸਮਝਦੇ ਨੇ ਕਿ ਇਹਦੇ 'ਚ ਕਈ ਥਿਊਰੀਆਂ ਹੋ ਸਕਦੀਆਂ ਨੇ। ਹਾਲੇ ਕੋਈ ਕਲੀਅਰ ਕੱਟ ਬਹੁਤ ਜਲਦੀ ਉਹ ਕਹਿੰਦੇ ਡੋਂਟ ਹੋਲਡ ਯੂਰ ਬ੍ਰੈਥ ਪਤਾ ਲੱਗਣ ਦੀ ਸੰਭਾਵਨਾ ਨਹੀਂ। ਇਹ ਗੱਲ ਬਿਲਕੁਲ ਉਹਨਾਂ ਦੀ ਠੀਕ ਹੈ ਕਿ ਜਿਹੜੇ ਅਖਬਾਰ ਨਵੀਸ ਮਿਸਟਰ ਪੁਰੇਵਾਲ ਜਾਂ ਮਿਸਟਰ ਤਾਰਾ ਸਿੰਘ ਹੇਅਰ ਸਨ, ਉਹਨਾਂ ਦੇ ਕਤਲ ਹੋਏ ਅਤੇ ਉਹ ਕਤਲ ਹਾਲੇ ਤੱਕ ਪਤਾ ਹੀ ਨਹੀਂ ਲੱਗ ਸਕੇ। ਬਾਕੀ ਰਹੀ ਜਿਹੜੀ ਏਅਰ ਇੰਡੀਆ ਦੀ ਗੱਲ, ਏਅਰ ਇੰਡੀਆ ਦੀ ਜਿਹੜੇ ਜੇ ਕੋਈ ਜਾਣਕਾਰੀ ਸੀ ਸਰ ਹਰਦਿਆਲ ਸਿੰਘ ਜੌਹਲ ਕੋਲ, ਉਹਨਾਂ ਦੇ ਨਾਲ ਚਲੀ ਗਈ। ਉਸ ਤੋਂ ਬਾਅਦ ਜੇ ਬਾਕੀ ਰਹਿੰਦੀ ਖੁੰਦੀ ਕੋਈ ਜਾਣਕਾਰੀ ਸੀ, ਜੇ ਇਹ ਜਾਣਕਾਰੀ ਸੀ ਰਿਪੁਦਮਨ ਸਿੰਘ ਮਲਕ ਨੂੰ, ਤਾਂ ਉਹ ਉਹਨਾਂ ਦੇ ਨਾਲ ਚਲੀ ਗਈ। ਸੋ ਜਾਣਕਾਰੀ ਹੋਰ ਨਿਕਲਣੀ ਬਹੁਤ ਮੁਸ਼ਕਿਲ ਹੋ ਜਾਏਗੀ, ਲੇਕਿਨ ਕਤਲ ਕਰਨ ਵਾਲੇ ਦਾ ਸ਼ਾਇਦ ਪਤਾ ਲੱਗ ਜਾਏ ਕਤਲ ਕਰਵਾਉਣ ਵਾਲੇ ਕੌਣ ਨੇ। ਇਹ ਲੱਗਦਾ ਇਹ ਆ ਕਿ ਪਹਾੜੇ ਦਾ ਕਾਤਲ ਹਾਇਰ ਕਰਕੇ ਇਹ ਹਿੱਟ ਕਰਵਾਇਆ ਗਿਆ, ਔਰ ਇਹ ਵੀ ਇਹੀ ਸਮਝਦੇ ਨੇ ਜਿਹੜੇ ਕੈਸ਼ ਹੀਡ ਨੇ। ਹੋਰ ਬਹੁਤ ਸਾਰੇ ਲੋਕਾਂ ਨੂੰ ਇਹ ਸ਼ੱਕ ਹੈ ਕਿ ਇਹ ਜਿਹੜਾ ਮਰਡਰ ਹੈ ਇਹ ਆਰਡੀਨਰੀ ਕਿਸੇ ਇੱਕ ਵਿਅਕਤੀ ਦੇ ਗੁੱਸੇ ਹੋਣ ਕਾਰਨ ਉਹਨਾਂ ਦਾ ਮਰਡਰ ਨਹੀਂ ਹੈ, ਸਗੋਂ ਇਹ ਕੋਈ ਰਿਵੈਂਜ ਹੋ ਸਕਦਾ, ਕਿਸੇ ਨੇ ਬਦਲਾ ਲੈਣ ਦੀ ਭਾਵਨਾ ਹੋ ਸਕਦੀ ਹੈ ਇਸ ਦੇ ਪਿੱਛੇ, ਜਾਂ ਹੋਰ ਕਈ ਥਿਊਰੀਆਂ ਨੇ।
ਭਾਰਤ ਸਰਕਾਰ ਦਾ ਵੀ ਉਹਨਾਂ ਨਾਲ ਨੇੜਤਾ ਹੋਣੀ ਜਾਂ ਕੋਈ ਏਜੰਸੀਜ਼ ਨੇ, ਇਸ ਕਿਸਮ ਦੀਆਂ ਥਿਊਰੀਆਂ ਚੱਲ ਰਹੀਆਂ ਨੇ। ਅੱਜ 10 ਵਜੇ ਪੁਲਿਸ ਨੇ ਜਿਹੜੇ ਇਨਵੈਸਟੀਗੇਟ ਕਰ ਰਹੇ ਨੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਉਹਦੇ ਵਿੱਚ ਕੀ ਕੋਈ ਉਹ ਕਲੂ ਦੇਣਗੇ ਕਿ ਕੀ ਇਨਵੈਸਟੀਗੇਸ਼ਨ ਕਰ ਰਹੇ ਨੇ। ਆਮ ਤੌਰ 'ਤੇ ਪੁਲਿਸ ਜਿਹੜੀ ਇੰਨੀ ਛੇਤੀ ਕੋਈ ਆਪਣੀ ਥਿਊਰੀ ਦੱਸਿਆ ਨਹੀਂ ਕਰਦੇ, ਪਰ ਸਾਨੂੰ ਉਮੀਦ ਹੈ ਕਿ ਕੋਈ ਨਾ ਕੋਈ ਗੱਲ ਉਸ ਵਿੱਚ ਜ਼ਰੂਰ ਮਹੱਤਵਪੂਰਨ ਨਿਕਲੇਗੀ ਅਤੇ ਅਸੀਂ ਬ੍ਰੌਡਕਾਸਟ ਕਰਾਂਗੇ। Red FM